हाँ जी मेरे सत श्री अकाल। देखो कितने बुरे हालात ਜਿਹੜੇ बने हुए दरिया ਦੇ लगे सतलुज हो गया, ब्यास हो गया, रावी हो गया। बहुत बुरे हालात ने। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਪਰਮਾਤਮਾ ਭਲੀ ਕਰੇ, ਵੀਰਾਂ ਨੂੰ ਤੰਦਰੁਸਤੀ ਬਖਸ਼ੇ। ਜੋ ਹੋ ਗਿਆ ਹੈ ਨਾ, ਪਰਮਾਤਮਾ ਦੀ ਮਰਜ਼ੀ ਸੀ। ਅੱਗੇ ਵਾਸਤੇ ਜਿਹੜਾ ਟਾਈਮ ਆਪਣਾ ਵਧੀਆ ਆਵੇ।